लाल सिंह कलसी दी पुस्तक नीली दी अगली कहानी है गठड़ी। हूं पुत बलवंत आवी जरा मेरे कोल। मंजे ते पई मां हूंग रही सी। बलवंत जो हुणे ही डॉक्टर वालों बदल के लिखी दवाई लेके आया सी, मां दी आवाज़ सुन के अंदर आया। हाँ जी मां जी, दसो पुत्र, जरा मेरे नेड़े हो, हुक्म करो मां जी। बलवंत सिंह ने नेड़े आके पुछया, जा घर जा मेरे बच्चे। माँ ने चाबियां हाथ फड़ाउंदिया किया, मेरे संदूक च लाल रंग की एक गठड़ी है, वह लै वेख, उन्हू खोली ना मेरा बीबा पुत, जा भज के लै। हाय हाय, माँ का हुक्म सुन के बलवंत सिंह घर गठड़ी लैन तां चला गया बिना कुछ पूछे कि उस च की है। पर उसके दिमाग च यह गल जरूर आती है कि इस गठड़ी का हस्पताल च की काम। फिर वह सोचता हो सकता है किसी साधु संत की दिती दवाई बूटी सामभ के रखी हो। अजे ख्यालां च उह घर पुज्जिया, संदूक खोलिया, गठड़ी कढ़ी ते मां दे कोल लिया, हाज़र कीती। मां दी हालत भावें इन्नी खराब नहीं सी दिसदी, पर इन्नी चंगी भी नहीं सी कही जा सकती। उठन नूं औली बलवंत सिंह ने सहारा दे के सराहणे दा ढोल लुआ के बिठा दिता। मां ने पानी दा घुट पीता, खंगूरा मार के गला साफ किया, ते गठड़ी नेड़े करके खोलनी शुरू कर दिती। चंगे तंदुरुस्त मनुख वांग खंगूरा मार के कहना शुरू किया, वेख पुत्र बलवंत, तू मेरा सब तो प्यारा पुत्र है। असल च तू ही मैनू पुत्र बन के विखाया है, तो मैनू मां जाणिया। मां ने पता नहीं किहड़े रौं च गल शुरू कीती सी, पर बलवंत सिंह भी नहीं सी जाणदा। तू ठीक कहना पुत्र, बच्चे पालने बड़े औखे है मेरे बच्चिया। तू जदों दी सुरत संभाली है कोई ज़्यादा औखे दिन नहीं वेखे। पर मेरे बेटे, मैं दुखां च ही जम्मी, दुखां च ही पली, हुण तक जिवें सुख का ना ही सुनिया होवे पर माणिया नहीं। भरिया अखां ते उछाले मन नाल मां डुबदी तरदी आवाज़ च कह रही सी, मां जी इस वेले परमात्मा ने तुहानूं सब कुछ दिता होया, किहड़ी चीज़ की घाट है तुहानूं। बीमारी की हालत विच मां दा जे वहणा विच वहिंदिआं वेख के बलवंत सिंह चिंतातुर होया होया सी। इस वेले तां मेरे बच्चिआं मैनूं किसी चीज़ की लोड़ नहीं है, आखिरी समय रब ने मैनूं नक्को नक भरी खुशी दित्ती है, पोतरे दोतरे सब कुछ दिता है। ते तुसी मां जी आराम करो, तुहानू आराम दी लोड़ है। बलवंत सिंह मां दे चेहरे दे बदलदे रंग वेख रहा सी, जो अजे भी गठड़ी फरोल रही सी। बेटा, मैं इकल पुणा बहुत वेख्या है, तेरे पिता शरीके च इकला ही सी, उहदा छोटा भरा तेरा चाचा 18वें च ही रब नू प्यारा हो गया सी। जिवें तू हुण तक आपदे पिता नू नहीं भुलदा, उवें उह आपदे भरा नू नहीं सी भुलदा। सुत्ता होया वह भरा का नाँ लैके बरड़ा उठता, तो कई बार रोंदा रोंदा उठ के बैठ जाता। फिर भरा दे आप ते आपदे बाप नू याद करके किन्नी किन्नी देर रोंदा रहिंदा। पुत्रा, विछड़े भी उदों ही याद आउंदे आ जदों मन दुखी होवे। दुख मुसीबत वेले ही अपणियां दा दरेग आउंदा है। मां जी, जो बीत गया सो बीत गया, इस वेले तुहानूं आराम की बहुत लोड़ है, तुसीं आराम करो। ये गल आपां घर जाके करांगे, बलवंत ने चिंता जाहर करदिआं मां नूं कहा। बेटा, जिहड़ी गल दा संबंध जिथे होवे उत्थे दसी जावे तां अच्छा हुंदा है। वेख, ये गठड़ी नूं मेरे बच्चे, ये मैं 20-22 साल सांभ के रखी है। इस च तैनूं दसण लई इन्ने सालां दा एक भेत सांभिया होया है। हाँ, मैं गल जल्दी मुकानी आ, तू काला ना पै। तेरा पिता कला रह गया, जमीन जायदाद बड़ी सोहनी, बरानी खत्तियां च भी फसल चंगी भारी हुंदी सी। एक अद्धा साल वाही करके रस पराणी परां वगा मारी। मैथों नहीं हुंदा ये स्यापा, सारा साल मरदे रहो दो ढिडियां खातर, हिस्से ठेके ते साल जोगे दाने मुकदे नहीं। मैं बथेरे तरले मिन्नतां कीतियां पर वह ना ही मन्निया। वेला मन हुज्जतां दा घर हुंदा पुत्रा, उन्हें कदे कोई पिछे दा फिकर फाका नहीं सी रख्या। ढाणी च बैठ के शराब पीनी, अद्धी अद्धी रात गया घर आउणा, ते मैं बैठी उडीकदी रहिंदी सी। जे मैं कहना कि वेले सिर घर आ जाया करो, वेले सिर रोटी खाओ, तो जे शराब ना पियो ता की सरदा नहीं, तो अगों कलेश सहेड़ लैना। पर जदों शराब नहीं पीती हुंदी सी तां इउं लगदा सी जिवें उस वर्गा कोई सियाणा ते नरम दिल दुनिया च आदमी ना होवे। इउं लगदा सी जिवें रात वाला इह बंदा ही ना होवे। देख बच्चा, तेरा पिता भावें किन्ना भी गलत सी, पर मैं कदे किसे कोल नहीं सी पासरी। आपदे बंदे दी बदखोई करके जनानी आपदी बदनामी आप करदी है ना। तू भी धीए, ये गल्लां पल्ले बनण वालियां। वो बलवंत वालों हट के हुण नूं सतवंत वल मूँह करके
ਕਹਿ ਰਹੀ ਸੀ। ਸਤਵੰਤ ਜੋ ਹੁਣੇ ਹੀ ਮਾਂ ਦੇ ਕੱਪੜੇ ਬਿਸਤਰਾ ਸੰਭਾਲ ਕੇ ਕੋਲ ਆ ਬੈਠੇ ਸੀ। ਮਾਂ ਦੀਆਂ ਅੱਖਾਂ 'ਚ ਅੱਥਰੂ ਕਦੇ ਭਰ ਜਾਂਦੇ, ਕਦੇ ਸੁੱਕ ਜਾਂਦੇ। ਆਵਾਜ਼ ਕਦੇ ਭਾਰੀ ਹੋ ਕੇ ਘਗਿਆ ਜਾਂਦੀ, ਕਦੇ ਸਾਫ਼ ਹੋ ਜਾਂਦੀ। ਚਲੋ ਮਾਂ ਜੀ, ਛੱਡੋ ਇਹ ਗੱਲਾਂ, ਇਸ ਹਾਲਤ 'ਚ ਦਿਮਾਗ 'ਤੇ ਬੋਝ ਦੇਣਾ ਠੀਕ ਨਹੀਂ। ਪਰ ਮੈਂ ਇਹ ਵੀ ਜਾਣਦੀ ਹਾਂ ਕਿ ਇਸ ਤੋਂ ਪਿੱਛੋਂ ਫਿਰ ਮੌਕਾ ਨਹੀਂ ਮਿਲਣਾ ਗੱਲਾਂ ਕਰਨ ਦਾ। ਐਸਾ ਨਾ ਕਹੋ ਮਾਂ ਜੀ, ਰੱਬ ਤੰਦਰੁਸਤੀ ਦੇਏਗਾ। ਮੈਂ ਠੀਕ ਕਹਿੰਦੀ ਹਾਂ ਬੇਟਾ, ਇਹ ਗਿਣਤੀ ਮਿਣਤੀ ਦਾ ਸਮਾਂ ਲੰਘ ਰਿਹਾ। ਮੈਂ ਤੈਨੂੰ ਹੋਰ ਦੱਸਾਂ, ਤੇਰੇ ਪਿਤਾ ਦਾ ਹੁਣ ਘਰ ਪੈਰ ਨਾ ਲੱਗਦਾ। ਉਹਨੇ ਜ਼ਮੀਨ ਕੁਝ ਤਾਂ ਤੋਰੇ ਫੇਰੇ 'ਚ ਹੀ ਅਤੇ ਕੁਝ ਸ਼ਰਾਬ ਮੂੰਹ ਬਰਬਾਦ ਕਰਤੀ। ਕਦੇ ਉਹ ਲੁਧਿਆਣੇ, ਕਦੇ ਫਿਰੋਜ਼ਪੁਰ, ਕਦੇ ਕਲਕੱਤੇ ਅਤੇ ਕਦੇ ਲਾਹੌਰ ਤੁਰਿਆ ਰਹਿੰਦਾ। ਇੱਕ ਵਾਰੀ ਹਾੜੀ ਦੀ ਫਸਲ ਬੀਜ ਕੇ ਆਪ ਲਾਹੌਰ ਚਲਾ ਗਿਆ। ਘਰ ਨਾ ਕੋਈ ਪੈਸਾ ਅਤੇ ਨਾ ਕੋਈ ਦਾਣਾ ਪੱਕਾ ਖਾਣ ਪਕਾਉਣ ਨੂੰ। ਜਾਂਦਾ ਜਾਂਦਾ ਮੇਰੂ ਮਾਸੜ ਦੇ ਹੱਥ 100 ਰੁਪਇਆ ਦੇ ਗਿਆ ਮੈਨੂੰ ਦੇਣ ਵਾਸਤੇ, ਪਰ ਉਹ ਮਾਸੜ ਰਾਹ 'ਚ ਹੀ ਚਟਮ ਕਰ ਗਿਆ। ਉਹ ਮੇਰੇ ਸਕੇ ਮਾਸੀ ਮਾਸੜ ਦੀ ਗੱਲ ਹੈ ਜੋ ਮੈਨੂੰ ਝੋਲੀ ਪੁਆ ਕੇ ਲਿਆਏ ਸੀ। ਉਸ ਵੇਲੇ ਤੱਕ ਤੁਸੀਂ 4 ਭੈਣ ਭਰਾ ਇੱਕੋ ਜਿਹੇ ਖਾਣ ਵਾਲੇ ਸੀ। ਮੈਂ ਕਿਸੇ ਤੋਂ ਦਾਣੇ ਮੰਗੇ, ਕਿਸ ਤੋਂ ਹੱਥ ਉਧਾਰ ਪੈਸੇ ਫੜ ਕੇ ਵੇਲਾ ਪੂਰਾ ਕੀਤਾ। ਇੱਕ ਦਿਨ ਮਾਸੜ ਪਾਣੀ ਦੀ ਵਾਰੀ ਦਾ ਸੁਨੇਹਾ ਦੇਣ ਆਇਆ। ਮੈਂ ਕਿਹਾ, ਮਾਸੜਾ ਤੂੰ ਹੀ 2 ਕਿਆਰੇ ਭਰਿਆ ਕਣਕ ਦੇ। ਅੱਗੇ ਪਤਾ ਕੀ ਕਹਿੰਦਾ? ਕਹਿੰਦਾ, ਕਣਕ ਮੈਂ ਖਾਣੀ ਹੈ, ਜਿਨ੍ਹਾਂ ਨੇ ਖਾਣੀ ਉਹ ਪਾਣੀ ਲਾ ਲੈਣ। ਇਉਂ ਹੈ ਪੁੱਤਰਾ, ਦਿਨਾਂ ਦਾ ਫੇਰ ਆਪਣੇ ਵੀ ਮੂੰਹ ਮੋੜ ਜਾਂਦੇ ਆ। ਮੇਰੇ ਦਿਲ ਨੇ ਤਰਕ ਖਾਧੀ। ਪਾਣੀ ਦੀ ਵਾਰੀ ਦਾ ਟਾਈਮ ਹੁੰਦਾ ਵੇਖ ਮੈਂ ਸਿਰ ਮੜਾਸਾ ਮਾਰਿਆ, ਕਹੀ ਮੋਢੇ 'ਤੇ ਰੱਖੀ, ਸਾਰਿਆਂ ਤੋਂ ਵੱਡੇ ਬਚਨੇ ਨੂੰ ਉਂਗਲੇ ਲਾਇਆ ਅਤੇ ਉਹਨੂੰ ਹੱਥ ਲਾਲਟਨ ਫੜਾ ਕੇ ਜਵਾਕਾਂ ਨੂੰ ਅੰਦਰ ਪਾ ਕੇ ਜਿੰਦੇ ਕੁੰਡੇ ਲਾ ਕੇ ਮੈਂ ਖੇਤ ਨੂੰ ਤੁਰ ਪਈ। ਸਿਆਲ ਦਾ ਮਹੀਨਾ, ਠੰਡੀ ਹਵਾ ਅਤੇ ਕੋਈ ਕੋਈ ਕਣੀ, ਬੱਦਲ ਲਿਸ਼ਕੇ, ਰੱਬ ਜਿਵੇਂ ਸਾਡਾ ਇਮਤਿਹਾਨ ਲੈਣ ਲੱਗਾ। ਮੋਗੇ ਦਾ ਕਲ ਕਲ ਕਰਦਾ ਪਾਣੀ, ਵੱਟਾਂ ਉੱਤੋਂ ਦੀ ਉੱਛਲਦਾ, ਖਾਲੇ ਦਾ ਮੈਂ ਨੱਕਾ ਵੱਢਿਆ। ਅਜੇ ਦੂਜੇ ਕਿਆਰੇ ਨੂੰ ਪਾਣੀ ਵੱਢਿਆ ਹੀ ਸੀ ਕਿ ਖਾਲ ਦਾ ਸਾਹਮਣਾ ਬੰਨ ਟੁੱਟ ਗਿਆ। ਮੈਂ ਆ ਵੇਖਿਆ ਨਾ ਤਾਂ ਤੇਰੇ ਭਰਾ ਬਚਨੇ ਨੂੰ ਬੰਨ ਕੇ ਥਾਂ ਬਿਠਾ ਕੇ ਲੱਤਾਂ ਨੂੰ ਕੰਗੜੀ ਪੁਆਈ ਅਤੇ ਉਹਦੇ ਆਸ ਪਾਸ ਮਿੱਟੀ ਚਿਣਨੀ ਸ਼ੁਰੂ ਕਰਤੀ। ਇਹੋ ਜਿਹੇ ਸਮੇਂ ਪੁੱਤਰਾ, ਜ਼ਿਮੀਂਦਾਰ ਨੂੰ ਔਲਾਦ ਨਾਲੋਂ ਫਸਲ ਪਿਆਰੀ ਹੁੰਦੀ ਹੈ, ਜਿਹਦੇ ਆਸਰੇ ਉਹਨੇ ਔਲਾਦ ਨੂੰ ਪਾਲਣਾ ਹੁੰਦਾ। ਮੈਂ ਹਿੰਮਤ ਮਾਰ ਕੇ ਖਾਲ ਦਾ ਬੰਨ ਪੱਕਾ ਕਰਕੇ ਕਣਕ ਦਾ ਸਾਰਾ ਖੇਤ ਭਰ ਕੇ ਅਸੀਂ ਮਾਂ ਪੁੱਤ ਘਰ ਆਏ। ਓਹੋ, ਵਾਹਿਗੁਰੂ ਸਭਨੀ ਥਾਈਂ ਸੁੱਖ ਵਰਤਾਈ। ਮਾਂ ਦੇ ਚਿਹਰੇ 'ਤੇ ਪਸੀਨੇ ਦੀਆਂ ਬੂੰਦਾਂ ਚਮਕ ਰਹੀਆਂ ਸਨ। ਐਂ ਮਹਿਸੂਸ ਹੁੰਦਾ ਸੀ ਜਿਵੇਂ ਉਹਨੇ ਹੁਣੇ ਹੀ ਖਾਲ ਦਾ ਬੰਨ ਮਾਰਿਆ ਹੋਵੇ। ਉਹਨੇ ਉਸਲ ਵੱਟਾ ਜਿਹਾ ਲੈ ਕੇ ਢੋ ਲੱਗਾ ਸਰਾਣਾ ਠੀਕ ਕਰਕੇ ਗੱਲ ਅੱਗੇ ਫੇਰ ਤੋਰ ਲਈ। ਪੁੱਤ ਵੇਖ ਲੈ, ਉਹ ਦਿਨ ਆਏ ਅਤੇ ਅੱਜ ਦਾ ਜਾਏ। ਮੈਂ ਕਦੇ ਵੀ ਕਿਸੇ ਵੱਡੇ ਜਾਂ ਛੋਟੇ, ਦੂਰ ਜਾਂ ਨੇੜੇ ਦੇ ਨੂੰ ਕੰਮ ਵਾਸਤੇ ਆਵਾਜ਼ ਨਹੀਂ ਸੀ ਮਾਰੀ। ਮੈਨੂੰ ਕੋਈ ਵੀ ਆਪਣਾ ਲਾਗੂ ਅਤੇ ਨੇੜੇ ਦਾ ਨਾਂ ਦਿਸਦਾ। ਮੈਂ ਮਰਦ ਦਾ ਰੂਪ ਧਾਰ ਲਿਆ। ਰਾਤਾਂ ਨੂੰ ਜੇਕਰ ਚੋਰ ਆਏ ਤਾਂ ਮੈਂ ਦਰਵਾਜ਼ੇ 'ਚ ਡਾਂਗਾ ਮਾਰ ਕੇ ਭਜਾ ਦਿੱਤੇ। ਆਪਣੇ ਸਿਰ 'ਤੇ ਪੱਠੇ ਢੋ ਕੇ ਲਵੇਰੀਆਂ ਰੱਖੀਆਂ, ਚੱਕੀ 'ਤੇ ਆਟਾ ਪੀਸ ਕੇ ਤੁਹਾਨੂੰ ਪਕਾ ਕੇ ਖਵਾਇਆ। ਸੂਤ ਕੱਤ ਤਣ ਕੇ ਤੁਹਾਡੇ ਗਲ ਤੇੜ ਢੱਕਦੀ ਰਹੀ। ਵਿੱਚੋਂ ਹੀ ਮੈਂ ਸੂਤ ਕੱਤ ਕੇ 4 ਪੈਸੇ ਵੀ ਇਕੱਠੇ ਕਰ ਲੈਂਦੇ। ਪਰ ਮੈਂ ਕਿਸੇ ਅੱਗੇ ਹੱਥ ਨਹੀਂ ਅੱਡਿਆ। ਮੇਰੇ ਪੁੱਤਰਾ, ਮੈਨੂੰ ਜੇ ਕਿਸੇ ਦਾ ਸਹਾਰਾ ਸੀ ਤਾਂ ਬੇਬੇ ਧੱਲੋ ਦਾ। ਬਹੁਤ ਹੀ ਰੱਜੀ ਪੁੱਛੀ ਅਤੇ ਦਾਨੀ ਬੁੜੀ ਸੀ। ਹਰੇਕ ਦੇ ਦੁੱਖ ਦੇ ਸੁੱਖ ਦੇ ਦੀ ਹਮਦਰਦ ਅਤੇ ਕੰਮ ਆਉਣ ਵਾਲੀ, ਫਰਿਸ਼ਤਿਆਂ ਵਰਗੀ ਲੰਬੜਦਾਰਾਂ ਦੀ ਮਾਂ। ਮੈਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਪਈ ਉਸ ਵਿਚਾਰੀ ਨੇ ਪੂਰੀ ਕੀਤੀ। ਅਤੇ ਦੂਜੇ ਪਾਸੇ ਮੇਰੀਆਂ ਸ਼ਰੀਕਣੀਆਂ ਅਤੇ ਗੁਆਂਢਣਾਂ ਨੇ ਹਰ ਵਕਤ ਮੇਰੇ ਲਈ ਕੰਡੇ ਬੀਜੇ। ਪਰ ਮੈਂ ਹਮੇਸ਼ਾ ਇੱਕੋ ਗੱਲ 'ਤੇ ਸਬਰ ਕੀਤਾ, ਜਿਹਦਾ ਕੋਈ ਨਾ ਹੋਵੇ ਉਹਦਾ ਰੱਬ ਹੁੰਦਾ। ਇਹ ਕਹਿੰਦੇ ਆ ਮਾਂ ਦਾ ਚਿਹਰਾ ਇੱਕਦਮ ਜਲਾਲ 'ਚ ਆ ਗਿਆ, ਗੁੱਸੇ ਨਾਲ ਜਾਂ ਰੱਬ ਦੀ ਰਜ਼ਾ ਦੇ ਵਿਸ਼ਵਾਸ ਨਾਲ, ਇਹ ਪਤਾ ਨਹੀਂ। ਬਲਵੰਤ ਸਿੰਘ ਇਸ ਅਵਸਥਾ 'ਚ ਅਨੋਖੀ ਅਤੇ ਅਜੀਬ ਜਿਹੀ ਕਹਾਣੀ ਸੁਣ ਕੇ ਹੈਰਾਨ ਵੀ ਹੋ ਰਿਹਾ ਸੀ ਅਤੇ ਹੱਡੀਆਂ ਦੇ ਢਾਂਚੇ ਦੇ ਰੂਪ 'ਚ ਬੈਠੀ ਮਾਂ ਦੀ ਨੁਹਾਰ ਵੇਖ ਰਿਹਾ ਸੀ, ਜਿਹਨੇ ਬੜੀ ਹਿੰਮਤ ਅਤੇ ਬਹਾਦਰੀ ਨਾਲ ਸਮੇਂ ਦਾ ਜੀਵਨ ਯੁੱਧ ਲੜਿਆ ਸੀ। ਦੂਜੇ ਪਾਸੇ ਉਹ ਮਾਂ ਦੀ ਹਾਲਤ ਤੋਂ ਘਬਰਾ ਰਿਹਾ ਸੀ ਕਿਉਂਕਿ ਇਸ ਵੇਲੇ ਉਹਨੂੰ ਆਰਾਮ ਦੀ ਬੇਹੱਦ ਜ਼ਰੂਰਤ ਸੀ। ਅੱਛਾ ਮਾਂ ਜੀ, ਤੁਸੀਂ ਅਸਲੀ ਗੱਲ ਦੱਸੋ ਅਤੇ ਹੁਣ ਆਰਾਮ ਕਰੋ, ਜ਼ਿਆਦਾ ਬੋਲਣਾ ਵੀ ਠੀਕ ਨਹੀਂ ਹੈ। ਹਾਂ ਪੁੱਤਰ, ਮੈਂ ਜਾਣਦੀ ਹਾਂ ਤੂੰ ਅਸਲ ਗੱਲ ਜਾਣਨ ਨੂੰ ਕਾਹਲਾ ਪੈ ਰਿਹਾ, ਪਰ ਮੈਨੂੰ ਤੇਰੇ ਤੋਂ ਵੀ ਵੱਧ ਕਾਹਲੀ ਹੈ। ਮਾਂ ਨੇ ਫਿਰ ਗੱਠੜੀ ਫਰੋਲਣੀ ਸ਼ੁਰੂ ਕਰਤੀ। ਸਤਵੰਤ ਵੀ ਉਤਾਵਲੀ ਹੋ ਕੇ ਅੱਗੇ ਹੋ ਕੇ ਗੱਠੜੀ ਵੇਖਣ ਲੱਗੀ ਕਿ ਅਜਿਹਾ ਕੀ ਛੁਪਾ ਕੇ ਮਾਂ ਨੇ ਰੱਖਿਆ। ਉਹਨੇ ਮਾਂ ਨੂੰ ਆਪਣੇ ਮੋਢੇ ਦਾ ਸਹਾਰਾ ਦੇ ਕੇ ਠੀਕ ਕਰਕੇ ਬਿਠਾ ਦਿੱਤਾ। ਪੁੱਤ ਬਲਵੰਤ, ਜਿਸ ਵੇਲੇ ਮੇਰਾ ਸਾਰਾ ਪਰਿਵਾਰ ਧੀਆਂ ਪੁੱਤਰ ਸੌਖੇ ਵਸਦੇ ਹਨ, ਮੈਨੂੰ ਧੀਆਂ ਪੁੱਤਾਂ ਵੱਲੋਂ ਠੰਡੀ ਹਵਾ ਆਉਂਦੀ ਹੈ। ਤੈਨੂੰ ਵੀ ਪਰਮਾਤਮਾ ਨੇ ਮਾਣ ਸਤਿਕਾਰ ਬਖਸ਼ਿਆ ਹੈ, ਤੇਰੀ ਸਰਦਾਰੀ ਬਣੀ ਹੈ। ਪਰਮਾਤਮਾ ਤੈਨੂੰ ਇਸ ਤੋਂ ਵੀ ਵੱਧ ਖੁਸ਼ੀਆਂ ਵਿਖਾਵੇ। ਮੇਰੀ ਸਤਵੰਤ ਅਤੇ ਸੋਨੇ ਵਰਗੇ ਲਾਲ ਮੈਨੂੰ ਤੈਥੋਂ ਵੀ ਵੱਧ ਪਿਆਰੇ ਹੈ।
ਇਹ ਕਹਿੰਦੇ ਆ ਮਾਂ ਨੇ ਸਤਵੰਤ ਦਾ ਸਿਰ ਆਪਣੇ ਸੀਨੇ ਨਾਲ ਲਾ ਲਿਆ। ਇਹ ਸਭ ਕੁਝ ਤੁਹਾਡੀਆਂ ਆਸ਼ੀਰਵਾਦਾਂ ਅਤੇ ਪਰਮਾਤਮਾ ਦੀ ਬਖਸ਼ਿਸ਼ ਦਾ ਫਲ ਹੈ ਮਾਂ ਜੀ। ਚੰਗਾ ਹੈ ਪੁੱਤ, ਤੂੰ ਰੱਬ ਦਾ ਖੌਫ ਦਿਲ 'ਚ ਰੱਖਿਆ, ਨੇਕ ਨੀਅਤ ਰੱਖੀ ਹੈ, ਅਤੇ ਆਹ ਵੇਖ ਜੋ ਮੈਂ ਤੈਨੂੰ ਵਿਖਾਉਣਾ ਚਾਹੁੰਦੀ ਸੀ, ਦੱਸਣਾ ਚਾਹੁੰਦੀ ਸੀ। ਮਾਂ ਨੇ ਗੱਠੜੀ 'ਚੋਂ ਇੱਕ ਟੀਨ ਦੀ ਡੱਬੀ ਕੱਢੀ ਅਤੇ ਉਸ 'ਚੋਂ ਇੱਕ ਸੁੱਕਿਆ ਕੜੱਕ ਹੋਇਆ ਚੱਪਾ ਕੁ ਰੋਟੀ ਦਾ ਟੁਕੜਾ ਕੱਢ ਕੇ ਬਲਵੰਤ ਦੇ ਹੱਥ 'ਤੇ ਰੱਖ ਦਿੱਤਾ। ਇਹ ਕੀ ਮਾਂ ਜੀ? ਹੈਰਾਨ ਹੋਏ ਸਤਵੰਤ ਅਤੇ ਬਲਵੰਤ ਇਕੱਠੇ ਬੋਲੇ, ਬੱਚਾ ਇਹ ਉਹੀ ਰੋਟੀ ਦਾ ਟੁਕੜਾ ਜਿਹਦੇ ਪਿੱਛੇ ਸਾਰੀ ਕਹਾਣੀ ਲੁਕੀ ਹੋਈ ਹੈ। ਇੱਕ ਵਾਰ ਸਾਨੂੰ ਇੰਨੇ ਔਖੇ ਦਿਨ ਵੇਖਣੇ ਪਏ ਸੀ ਜੋ ਭੁਲਾਇਆ ਵੀ ਨਹੀਂ ਭੁੱਲਦੇ। ਉਦੋਂ ਤੂੰ ਨਿੱਕਾ ਜਿਹਾ ਸੀ, ਕੋਈ 3 ਕੁ ਸਾਲ ਦਾ, ਘਰ ਨਾ ਆਟਾ, ਨਾ ਹੀ ਦਾਣਾ ਫੱਕਾ, ਅਤੇ ਨਾ ਹੀ ਕੋਈ ਪੈਸਾ। ਅੱਜ ਵਾਂਗੂ ਹਰੇਕ ਚੀਜ਼ ਦੁਕਾਨ 'ਤੇ ਨਹੀਂ ਸੀ ਵਿਕਦੀ ਹੁੰਦੀ, ਖਾਸ ਕਰਕੇ ਆਟਾ ਵਗੈਰਾ। ਮੇਰਾ ਸਹਾਰਾ ਬੇਬੇ ਧੱਲੋ ਵੀ ਰੱਬ ਨੂੰ ਪਿਆਰੀ ਹੋ ਚੁੱਕੇ ਸੀ, ਅਤੇ ਉਹਦੀ ਨੂੰਹ ਚੰਗੇ ਸੁਭਾਅ ਵਾਲੀ ਨਹੀਂ ਸੀ। ਬਾਕੀ ਪਰਿਵਾਰ ਦੇ ਜੀਆਂ ਨੇ ਤਾਂ ਜਿਵੇਂ ਕਿਵੇਂ ਸਬਰ ਕਰ ਲਿਆ ਸੀ, ਪਰ ਤੇਰੀਆਂ ਭੁੱਖੇ ਦੀਆਂ ਲਿਲਕਾਂ ਮੈਥੋਂ ਸੁਣੀਆਂ ਨਹੀਂ ਸੀ ਜਾਂਦੀਆਂ। ਮੈਂ ਮਜਬੂਰ ਹੋ ਕੇ ਆਪਣਾ ਨੇਮ ਤੋੜ ਕੇ ਘਰਾਂ 'ਚੋਂ ਲੱਗਦੀ ਤੇਰੀ ਚਾਚੀ ਤੋਂ ਰੋਟੀ ਮੰਗਣ ਗਈ। ਉਸ ਕਲੈਣੀ ਨੇ ਮੇਰੇ ਲਾਲ ਨੂੰ 100-100 ਗਾਲਾਂ ਕੱਢੀਆਂ, ਅਤੇ ਜਿਸ ਨਹੋਰੇ ਅਤੇ ਮਿਹਣੇ ਨਾਲ ਚੱਪਾ ਕੋਈ ਰੋਟੀ ਦਾ ਟੁਕੜਾ ਮੇਰੀ ਝੋਲੀ 'ਚ ਸੁੱਟਿਆ, ਮੇਰਾ ਦਿਲ ਚੀਰਿਆ ਗਿਆ। ਸੋਹਣਿਆ, ਇਹ ਉਹ ਰੋਟੀ ਦਾ ਟੁਕੜਾ ਹੈ ਜਿਸ 'ਚੋਂ ਤੂੰ ਅੱਧਾ ਕੁ ਖਾ ਕੇ ਸੌ ਗਿਆ ਸੀ। ਹਟਕੋਰੇ ਭਰਦੀ ਮਾਂ ਨੇ ਨੇੜੇ ਬੈਠੇ ਬਲਵੰਤ ਨੂੰ ਛਾਤੀ ਨਾਲ ਘੁੱਟ ਕੇ ਚੁੰਮ ਲਿਆ, ਜਿਵੇਂ ਉਹਦੇ ਲਈ ਅੱਜ ਵੀ ਬਲਵੰਤ ਉਹੀ 3-4 ਸਾਲ ਦਾ ਬੱਚਾ ਹੋਵੇ। ਮਾਂ ਜੀ, ਤੁਸੀਂ ਮਨ ਨਾ ਖਰਾਬ ਕਰੋ, ਔਖਾ ਵੇਲਾ ਲੰਘ ਗਿਆ। ਬਲਵੰਤ ਅਤੇ ਸਤਵੰਤ ਨੇ ਮਾਂ ਨੂੰ ਸਹਾਰਾ ਦਿੰਦੇ ਆਪਣੀਆਂ ਅਤੇ ਮਾਂ ਦੀਆਂ ਅੱਖਾਂ ਪੂੰਝਦਿਆਂ ਕਿਹਾ, ਪੁੱਤਰਾ, ਬੱਚਿਆਂ ਖਾਤਰ ਮਾਪਿਆਂ ਨੂੰ ਭੀਖ ਵੀ ਮੰਗਣੀ ਪੈ ਜਾਂਦੀ ਹੈ। ਤੂੰ ਨਹੀਂ ਜਾਣਦਾ, ਹੁਣ ਤਾਂ ਵੇਲੇ ਹੀ ਬਦਲ ਗਏ। ਵੇਖ ਮੇਰਾ ਬੱਚਾ, ਮਾਂ ਨੇ ਜ਼ਰਾ ਦਿਲ ਤਕੜਾ ਕਰਦਿਆਂ ਕਿਹਾ, ਤੂੰ ਅੱਜ ਬੇਸ਼ੱਕ ਸੌਖੀ ਰੋਟੀ ਖਾਂਦਾ ਹੈ, ਰੱਬ ਦੀ ਤੇਰੇ 'ਤੇ ਮਿਹਰ ਹੈ, ਪਰ ਪੁੱਤ ਬਲਵੰਤ, ਤੂੰ ਇਹ ਨਾ ਭੁੱਲੀ ਕਿ ਤੂੰ ਵੀ ਇੱਕ ਦਿਨ ਭੀਖ 'ਚ ਮੰਗੀ ਹੋਈ ਰੋਟੀ ਖਾਧੀ ਸੀ। ਇਸ ਰੋਟੀ ਦੇ ਟੁਕੜੇ ਕਰਕੇ ਮੈਂ ਸ਼ਰੀਕਾਂ ਅੱਗੇ ਅਜੇ ਤੱਕ ਵੀ ਸਿਰ ਉੱਚਾ ਨਹੀਂ ਕਰ ਸਕੀ, ਕਿਉਂਕਿ ਮੈਂ ਇੱਕ ਵਾਰ ਉਹਨਾਂ ਦੇ ਦਰ 'ਤੇ ਮੰਗਣ ਗਈ ਸੀ। ਤੁਸੀਂ ਜਵਾਨੀਆਂ ਮਾਣੋ, ਲੰਮੀਆਂ ਉਮਰਾਂ ਵਾਲੇ ਹੋਵੋ। ਟੀਨਾ ਅਤੇ ਬੰਟੀ ਜੋ ਸਕੂਲ ਤੋਂ ਘਰ ਜਾਣ ਦੀ ਬਜਾਏ ਸਿੱਧੇ ਹਸਪਤਾਲ ਹੀ ਆ ਗਏ ਸੀ, ਮਾਂ ਨੇ ਸੈਨਤ ਨਾਲ ਉਹਨਾਂ ਨੂੰ ਕੋਲ ਬੁਲਾ ਕੇ ਬੁੱਕਲ 'ਚ ਲੈ ਲਿਆ। ਬਲਵੰਤ ਅਤੇ ਸਤਵੰਤ ਪਹਿਲਾਂ ਹੀ ਮਾਂ ਦੇ ਸੱਜੇ ਖੱਬੇ ਬੈਠੇ ਸਨ। ਮਾਂ ਸਾਰਿਆਂ ਦੇ ਕਦੀ ਸਿਰ 'ਤੇ ਕਦੀ ਪਿੱਠ 'ਤੇ ਹੱਥ ਫੇਰ ਰਹੀ ਸੀ, ਕਦੀ ਉਹ ਬੱਚਿਆਂ ਦਾ ਮੂੰਹ ਚੁੰਮ ਲੈਂਦੀ। ਇੱਕ ਅਜੀਬ ਜਿਹੀ ਚੁੱਪ ਅਤੇ ਉਦਾਸੀ ਛਾਈ ਹੋਈ ਸੀ, ਸਾਰਿਆਂ ਦੀਆਂ ਅੱਖਾਂ 'ਚ ਨਮੀ ਸੀ। ਬਲਵੰਤ, ਪੁੱਤ ਤੂੰ ਸਮਝ ਗਿਆ ਨਾ, ਤੂੰ ਕਦੀ ਨਾ ਭੁੱਲੇ, ਇਹ ਮੇਰੀ ਨਸੀਹਤ ਹੈ ਤੈਨੂੰ, ਜਿਉਂਦੇ ਵੱਸਦੇ ਰਹੋ ਮੇਰੇ ਬੱਚਿਓ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਕਹਿੰਦੇ ਆ ਮਾਂ ਦਾ ਸਿਰ ਬਲਵੰਤ ਦੇ ਮੋਢੇ ਨਾਲ ਲੱਗ ਗਿਆ, ਰੋਟੀ ਦਾ ਸੁੱਕਿਆ ਟੁੱਕਰ ਹੱਥੋਂ ਡਿੱਗ ਪਿਆ ਅਤੇ ਗੱਠੜੀ ਵਿਚਲਾ ਨਿੱਕ ਸੁੱਕ ਆਸ ਪਾਸ ਖਿਲਰ ਗਿਆ, ਅਤੇ ਸਤਵੰਤ ਦੀ ਹਾਏ ਮਾਂ ਜੀ ਕਹਿੰਦਿਆਂ ਉੱਚੀ ਧਾ ਨਿਕਲ ਗਈ। ਧੰਨਵਾਦ। ਅਗਲੀ ਕਹਾਣੀ ਹੈ ਯਾਦਾਂ ਦੇ ਪਰਛਾਵੇਂ। ਅੱਜ ਫੇਰ ਯਾਦ ਉਸਲ ਵੱਟੇ ਲੈਣ ਲੱਗੀ, ਉਹਦਾ ਮਨ ਇਉਂ ਬੇਚੈਨ ਜਿਹਾ ਹੋ ਉੱਠਿਆ ਜਿਵੇਂ ਕੋਈ ਬੰਬੀ ਹੱਥ ਤ੍ਰੇਹ ਬੁਝਾਉਣ ਲਈ ਸਵਾਂਤ ਬੂੰਦ ਟੋਲਦਾ ਹੋਵੇ। ਉਹਦੀ ਆਤਮਾ ਅੱਜ ਫਿਰ ਕਿਸੇ ਅੰਤਾ ਸੰਤ੍ਰਿਪਤੀ ਦੀ ਤਲਾਸ਼ 'ਚ ਭਟਕਣ ਲੱਗੀ। ਉਹ ਬੇਚੈਨ ਜਿਹਾ ਹੋ ਕੇ ਕੰਮ ਛੱਡ ਕੇ ਘਰ ਆ ਗਿਆ। ਘਰ 'ਚ ਇਕਾਂਤ ਲੱਭਣੀ ਉਸ ਲਈ ਬੜੀ ਮੁਸ਼ਕਲ ਕੰਮ ਸੀ। ਉਹਨੇ ਜਲਦੀ ਜਲਦੀ ਤਿਆਰੀ ਕੀਤੀ, ਆਪਣੇ ਬੈਗ 'ਚ 5-7 ਕੱਪੜੇ ਪਾ ਕੇ ਬਿਨਾਂ ਜ਼ਿਆਦਾ ਦੱਸੇ ਪੁੱਛੇ ਮੈਂ ਸ਼ਹਿਰ ਜਾ ਰਿਹਾ ਕਹਿ ਕੇ ਚਾਲੇ ਪਾ ਦਿੱਤੇ। ਉਹਦੀ ਅਜਿਹੀ ਆਦਤ ਤੋਂ ਸਾਰਾ ਪਰਿਵਾਰ ਪਹਿਲਾਂ ਹੀ ਵਾਕਫ ਸੀ, ਜਿਸ ਕਰਕੇ ਕਿਸੇ ਨੂੰ ਜ਼ਿਆਦਾ ਪੁੱਛਣ ਦੱਸਣ ਦੀ ਲੋੜ ਮਹਿਸੂਸ ਨਹੀਂ ਸੀ ਹੁੰਦੀ। ਸ਼ਹਿਰ ਕਿਸਨੇ ਜਾਣਾ ਸੀ ਅਤੇ ਕਿਸ ਨੂੰ ਕੰਮ ਸੀ। ਇਕਾਂਤ ਜਿਹੀ ਜਗ੍ਹਾ ਵੇਖ ਕੇ ਇੱਕ ਦਰਖਤ ਦੀ ਓਟ ਲੈ ਕੇ ਛਾਵੇਂ ਬੈਠ ਕੇ ਉਹਨੇ ਆਪਣਾ ਬੈਗ ਖੋਲ੍ਹਿਆ। ਬੈਗ 'ਚੋਂ ਕਮੀਜ਼ ਕੱਢੀ ਜੋ ਅੱਜ ਤੋਂ 15 ਸਾਲ ਪਹਿਲਾਂ ਹੀ ਉਹ ਸੰਭਾਲ ਕੇ ਰੱਖਦਾ ਚਲਾ ਆਇਆ ਸੀ। ਇਸ ਕਮੀਜ਼ ਦੇ ਨਾਲ ਮਿਲਦੇ ਰੰਗ ਦੀ ਪੈਂਟ ਉਹਦੀ ਗੈਰ ਹਾਜ਼ਰੀ 'ਚ ਘਰਵਾਲੀ ਦੀ ਕੈਂਚੀ ਦੀ ਮਾਰ ਹੇਠ ਆ ਕੇ ਬੱਚਿਆਂ ਦੀਆਂ ਨਿੱਕਰਾਂ ਪਜਾਮੀਆਂ ਦਾ ਸ਼ਿਕਾਰ ਹੋ ਗਈ ਸੀ। ਉਸ ਵਿਚਾਰੀ ਨੂੰ ਕੀ ਪਤਾ ਸੀ ਕਿ ਇਸ ਪੈਂਟ ਕਮੀਜ਼ ਵਿੱਚ ਕੀ ਭੇਦ ਛੁਪਿਆ। ਉਹਨੂੰ ਇੰਨੇ ਅਫਜ਼ਾਨੇ 'ਚ ਉਹ ਝਿੜਕਾਂ ਮਿਲੀਆਂ
कि अगे तो उन्हें मालक दे किसी कपड़े नेड़े कैंची तक ही सूई भी लंघाण की कसम खा ली। हुण ज्यों ही कमीज़ बैग तो बाहर आई उहदे नाल ही पिछे बीत चुके सालां दी चक्करी विचों जज्बाती वहण खूह दीआं टिंडां चों पाणी वांग बह तुरे। उहदे नाल उहदी कोई वध जाण पहचान जां रिश्तेदारी नहीं सी रलदी। बस एक साल उहदे कॉलेज पढ़िया सी, जेकर कोई हमजमाती होवे तां वी कोई गल होवे, पर उह तां उत्तों वी पिछे पढ़दी सी। हाँ, कॉलेज जाण आउण दा रस्ता एक सी, समां एक सी, बस एक सी। उस दिन की घटना हू बहू उहदियां अखां अगे नच्चण लग गई। तुसीं मैनूं क्यों बचाया, जिवें उह सामने खड़ी कह रही होवे। कहिंदे ने डुबदे नूं तां तिनके दा सहारा हुंदा, ते मैं तां एक ज्यौदा जागदा सालम इंसान हाँ। कि तुहानूं इह वी पता है कि मरन वाला तिनका की कई कुछ नाल लैके डुबदा। जेकर मेरे नाल तुसीं वी बस तो डिग पैंदे तां उस वेले मैनूं इहदी की कोई परवाह नहीं सी। क्यों, मेरे नाल तुहाडी की सांझ है जो इन्ना वड्डा जोखम लैण लई तैयार हो गए। सांझां रिश्तियां नातियां नाल नहीं, सगों दिल दीआं तारां नाल बणदियां ते थरकदियां हन। हरेक इंसान च इक्को जिहा दिल नहीं हुंदा, ते कई वारी इक्को दिल रखण वाले नाल बराबर दा नाता नहीं बन सकता। ये गल बेशक सोलह ने सच है, पर पहलां दिल दी सांझ ते फिर नाता। नाता भी उदों ही जुड़दा है जदों उन्हां च सांझ दा अहसास ते अपनत्त प्रवेश करदी है। पर जदों दो रंगां च तीजा रंग आ शामिल हुंदा है तां पहले दोवां रंगां दा वजूद वलेटणियां खाण लग जांदा है। हाए, किन्ने मुरदा दिलां नूं जिंदगी देण वाले ने तुहाडे विचार। विचार तां भावुक हुंदे ने, पर जिंदगी देण वाली तां चीज़ ही होर हुंदी है, जो अनेक लालसावां दे लालचां तों परे है। कि अजिहे हीरे दिल दी झलक मैनूं भी विखा सकदे हो देवता जी? देवता दा नां लैके मैनूं होर नीवां ना करो। मनुख तां हर वेले कलंकी रहा, कलंक भी तो उन्हां दे मत्थे लगदे हन जो अक्सर सच्चाई नूं पल्ले बन रखदे हन ते समें नूं अपने मुताबक ढालना लोचदे हन। कदे समें दे अगे रुड़न वाले गिरगिटां दे वी कलंक लगे वेखे है? जेकर हरेक मनुख कुछ करन जां कोई चाल चलन तो पहलां अपने गिरवान अंदर झाक लवे तां शायद उह कलंक नूं भांज दे सके। पर स्वार्थ ते लालच आदमी नूं जद शिकंजे च जकड़ लैंदा है तां उस वेले आदमी दी बुद्धि भ्रष्ट हो जांदी है, आदमी आपा भुल जांदा है। कई बार मनुख आपे नूं भुलना चाहुंदा है, आपा मिटना चाहुंदा है, पर कुछ कर कुछ भी नहीं सकदा। अजिहा क्यों? क्योंकि अजिहे समय उहदी रूह उहनां रूहां दा आसरा जां टेक लै लैंदी है जो किसे वेले उहदियां आपणियां बण के विचरियां हुंदियां हन। पर अजिहियां रूहां सदा सदा लई इक दूसरे दियां क्यों नहीं हो जांदियां? क्योंकि समें नूं आपणे मुताबक ढालण 'च लगियां रहिंदियां हन, ते आप समें दी गुलामी तों बागी हो के आप ਭਾਵ ਵੀ ਭਲਾਈ ਰੱਖਦੀਆਂ ਹਨ। ਜਦ ਕੋਈ ਆਤਮਾ ਕਿਸੇ ਆਤਮਾ ਦੀ ਹੋ ਜਾਂਦੀ ਹੈ, ਉਹ ਵੀ ਤਾਂ ਉਹਦੀ ਗੁਲਾਮੀ ਹੋ ਜਾਂਦੀ ਹੈ। ਪਿਆਰ 'ਚ ਗੁਲਾਮੀ ਹੀ ਬਾਦਸ਼ਾਹਤ ਹੈ, ਅਤੇ ਪਿਆਰ ਹੀ ਇੱਕ ਦੂਸਰੇ ਦੀ ਮਨਮਰਜ਼ੀ ਨਾਲ ਕਬੂਲੀ ਹੋਈ ਗੁਲਾਮੀ ਹੈ। ਅਜਿਹੀ ਗੁਲਾਮੀ 'ਚ ਜੀਵਨ ਬਰਬਾਦ ਹੁੰਦਾ ਜਾਂ ਆਬਾਦ, ਦੋਵੇਂ ਗੱਲਾਂ ਹੀ ਸੱਚ ਸਨ। ਪੈਸੇ ਅਤੇ ਸਵਾਰਥ ਨੂੰ ਜੀਵਨ ਸਮਝਣ ਵਾਲਿਆਂ ਲਈ ਇਹ ਬਰਬਾਦੀ ਵੀ ਸਿੱਧ ਹੋ ਸਕਦੀ ਹੈ, ਪਰ ਪਿਆਰ ਪਰੁੱਚੀਆਂ ਰੂਹਾਂ ਲਈ ਇਹ ਜੀਵਨ ਕਿ ਅਗਲਾ ਜੀਵਨ ਵੀ ਸਫਲ ਹੋ ਜਾਂਦਾ ਹੈ। ਜੇ ਸਾਰੀ ਲੁਕਾਈ ਨਹੀਂ ਤਾਂ ਘੱਟ ਤੋਂ ਘੱਟ ਅੱਧੀ ਦੁਨੀਆ ਹੀ ਐਸੀ ਪਿਆਰ ਲੜੀ 'ਚ ਬੱਝ ਜਾਵੇ ਤਾਂ ਇਸ ਸੰਸਾਰ 'ਚੋਂ ਕਿੰਨੇ ਦਰਦ ਧੋਤੇ ਜਾਣ, ਕਿੰਨੇ ਕਲੇਸ਼ ਮਿਟ ਜਾਣ, ਅਤੇ ਕਿੰਨਾ ਸਕੂਨ ਪੈਦਾ ਹੋ ਜਾਏ। ਇਹ ਇੱਕ ਅਵਸਥਾ ਹੁੰਦੀ ਹੈ ਜਦ ਇਨਸਾਨ ਅਜਿਹੀਆਂ ਗੱਲਾਂ ਨੂੰ ਮਹਿਸੂਸ ਕਰਦਾ ਜਾਂ ਕਰ ਸਕਦਾ ਹੈ। ਕਾਸ਼ ਸਾਰੇ ਇਸ ਤਰ੍ਹਾਂ ਮਹਿਸੂਸ ਕਰ ਸਕਣ। ਕਈ ਵਾਰੀ ਇਉਂ ਲੱਗਦਾ ਜਿਵੇਂ ਅਜਿਹਾ ਜੀਵਨ ਵੀ ਦੀਵਾਨਿਆਂ ਦਾ ਜੀਵਨ ਹੀ ਹੈ, ਜਿਸ ਵਿੱਚ ਬਨਾਉਟੀਪਣਾ ਜ਼ਿਆਦਾ ਅਤੇ ਅਸਲੀਅਤ ਘੱਟ ਹੈ। ਇਹ ਉੱਨੀ ਦੇਰ ਤਾਂ ਉਸੇ ਨੂੰ ਹੀ ਮਹਿਸੂਸ ਹੁੰਦਾ ਹੈ ਜੋ ਜਿੰਨੀ ਦੇਰ ਅਸਲੀਅਤ ਤੋਂ ਦੂਰ ਰਹਿ ਕੇ ਖੁਦਗਰਜ਼ੀ 'ਚ ਵਿਚਰਦੇ ਹਨ। ਖੁਦਗਰਜ਼ੀ ਤੋਂ ਤੁਹਾਡਾ ਭਾਵ ਇਹ ਕਿ ਜੇਕਰ ਅਸੀਂ ਜੀਵਨ 'ਚ ਕੁਝ ਲੈਣ ਦੀ ਲਾਲਸਾ ਛੱਡ ਕੇ ਦੂਸਰਿਆਂ ਦੀ ਖੁਸ਼ੀ ਲਈ ਸਭ ਕੁਝ ਵਾਰਨ ਤੱਕ ਤਿਆਰ ਹੋ ਜਾਈਏ ਤਾਂ ਸਮਝੋ ਸਾਡੀ ਖੁਦਗਰਜ਼ੀ ਖਤਮ ਹੋ ਗਈ ਅਤੇ ਅਸੀਂ ਆਪਣਾ ਜੀਵਨ ਕਿਸੇ ਦੀ ਸੇਵਾ 'ਚ ਅਰਪਣ ਕਰਕੇ ਕੁਝ ਪਾ ਲਿਆ। ਕੀ ਇੱਕ ਜਾਂ ਦੋ ਦੇ ਅਜਿਹਾ ਸੋਚਣ ਅਤੇ ਕੁਝ ਕਰਨ ਨਾਲ ਕੁਝ ਹੋ ਸਕਦਾ? ਹਾਂ, ਹੋ ਸਕਦਾ, ਜੇਕਰ ਉਹ ਆਪ ਇਹ ਸੋਚ ਕੇ ਦੂਸਰਿਆਂ ਨੂੰ ਇਸ ਤਰ੍ਹਾਂ ਸੋਚਣ ਦਾ ਬਲ ਅਤੇ ਬੁੱਧੀ ਦੇ ਸਕਣ। ਆਪ ਇਸ ਪੱਬ ਤੋਂ ਥਿੜਕਣ ਅਤੇ ਡਗਮਗਾਉਣ ਤੋਂ ਬਚ ਸਕਣ, ਦੂਰ ਰਹਿ ਸਕਣ।
ਥਿੜਕਣਾ ਜਾਂ ਡਗਮਗਾਉਣਾ ਜ਼ਿੰਦਗੀ ਦੀ ਕਮਜ਼ੋਰੀ ਹੈ ਜਿਹਦਾ ਸ਼ਿਕਾਰ ਕੋਈ ਵੀ ਇਨਸਾਨ ਕਿਸੇ ਵੇਲੇ ਵੀ ਹੋ ਸਕਦਾ। ਜਿਵੇਂ ਬੱਸ ਤੋਂ ਛਾਲ ਮਾਰ ਕੇ ਤੁਸੀਂ ਹੋਣ ਲੱਗੇ ਸੀ, ਛੱਡੋ ਪਰੇ ਅਸਲੀਅਤ ਤੋਂ ਤਾਂ ਤੁਸੀਂ ਵੀ ਦੂਰ ਹੀ ਹੋ। ਅਸਲੀਅਤ ਤੋਂ ਦੂਰ ਤਾਂ ਹਾਂ ਤਾਂ ਹੀ ਕਿਹਾ ਜਾ ਸਕਦਾ ਜੇਕਰ ਕਦੀ ਅਸਲੀਅਤ ਨੂੰ ਪਾਇਆ ਹੋਵੇ। ਮੈਨੂੰ ਤਾਂ ਆਪੇ ਤੋਂ ਵੀ ਦੂਰ ਹੀ ਸਮਝੋ, ਮੇਰੀ ਤਾਂ ਗੱਲ ਹੀ ਹੋਰ ਹੋਈ ਭਲਾ। ਪਰ ਤੁਸੀਂ ਅਜੇ ਉੱਚੇ ਖਿਆਲਾਂ ਵਾਲੇ ਹੋ ਕੇ ਅਸਲੀਅਤ ਅਤੇ ਆਪੇ ਤੋਂ ਦੂਰ ਕਿਉਂ? ਜਿੰਨੀ ਦੇਰ ਅੱਛੇ ਤੋਂ ਅੱਛੇ ਪਕਵਾਨ ਜਾਂ ਵਧੀਆ ਚੀਜ਼ਾਂ ਨੂੰ ਮਾਨਣ ਵਾਲਾ ਗੁਣਕਾਰੀ ਨਾ ਹੋਵੇ ਤਾਂ ਉਸ ਚੀਜ਼ ਦੀ ਕੀਮਤ ਅਤੇ ਗੁਣਾਂ ਦੀ ਕਦਰ ਨਹੀਂ ਕਰ ਸਕਦਾ। ਇਸ ਤਰ੍ਹਾਂ ਉਸ ਚੀਜ਼ ਦੀ ਕੀਮਤ ਵੀ ਖਤਮ ਹੋ ਜਾਂਦੀ ਹੈ। ਇਸ ਵਿਸ਼ੇ ਤੋਂ ਆਪਣੀ ਦੋਹਾਂ ਦੀ ਅਵਸਥਾ ਇੱਕੋ ਜਿਹੀ ਜਾਪਦੀ ਹੈ। ਮੇਰਾ ਆਪੇ ਤੋਂ ਛੁਟਕਾਰਾ ਪਾਉਣ ਦੇ ਇਰਾਦੇ ਦੀ ਪੈਦਾਇਸ਼ ਅਤੇ ਪਰਪੱਕਤਾ ਵੀ ਇਹੀ ਨਿਰਗੁਣੀ ਅਤੇ ਮੁੜ ਮਨੁੱਖਤਾ ਹੀ ਸੀ ਜਿਹਨੂੰ ਤੁਸੀਂ ਨਾਕਾਮ ਕੀਤਾ। ਅਜਿਹੇ ਥਿੜਕਣਬਾਜ਼ੀ ਸਮੇਂ ਅਖਲਾਕੀ ਮਦਦ ਇਨਸਾਨ ਨੂੰ ਹੋਰ ਵੀ ਮਜ਼ਬੂਤ ਕਰ ਦਿੰਦੀ ਹੈ। ਮੈਂ ਇਸ 'ਚ ਵਿਸ਼ਵਾਸ ਕਰਦੀ ਹਾਂ ਕਿ ਇਹ ਮਦਦ ਅਟੁੱਟ ਅਤੇ ਸਦੀਵੀ ਨਹੀਂ ਬਣ ਸਕਦੀ। ਬਣ ਸਕਦੀ ਹੈ ਜੇਕਰ ਇਸ 'ਚ ਸਵਾਰਥ ਪਣ ਨਾ ਆਵੇ ਅਤੇ ਸਮਾਜਿਕ ਬੰਧਨਾਂ ਦੀ ਜ਼ਰਾ ਜਿੰਨੀ ਵੀ ਪਰਵਾਹ ਨਾ ਕੀਤੀ ਜਾਏ। ਤਾਂ ਜਦੋਂ ਆਤਮਿਕ ਬਲ ਅਤੇ ਬਾਹੂਬਲ ਇਕੱਠੇ ਹੋ ਜਾਣ ਤਾਂ ਸਮਾਜਿਕ ਬੰਧਨ ਵੀ ਮਾਤ ਖਾ ਜਾਂਦੇ ਹਨ। ਇਹ ਮੇਰਾ ਵਿਸ਼ਵਾਸ ਹੈ। ਰੱਬ ਤੁਹਾਡੇ ਵਿਸ਼ਵਾਸ ਨੂੰ ਹੋਰ ਪੱਕਿਆਂ ਕਰੇ। ਝਰਰ ਦੀ ਆਵਾਜ਼ ਨੇ ਉਹਦੇ ਖਿਆਲਾਂ ਦੀ ਲੜੀ ਅਤੇ ਦਿਮਾਗ ਦੀ ਸੁੰਨ ਸਮਾਧੀ ਨੂੰ ਤੋੜ ਦਿੱਤਾ ਅਤੇ ਉਹਦੀ ਦਿੱਤੀ ਪਿਆਰ ਨਿਸ਼ਾਨੀ ਕਮੀਜ਼ ਨੂੰ ਫਰੋਲਦਿਆਂ ਜੇਬ 'ਚ ਹੱਥ ਪੈ ਜਾਣ ਨਾਲ ਫਟ ਗਈ ਸੀ। ਉਹਨੂੰ ਸੱਚਮੁੱਚ ਇਉਂ ਜਾਪਿਆ ਜਿਵੇਂ ਉਹਦੇ ਦਿਲ ਦੀ ਧੜਕਣ ਉੱਪਰ ਹਰਦਮ ਲੱਗੀ ਰਹਿਣ ਵਾਲੀ ਜੇਬ ਦੀ ਥਾਂ 20 ਸਾਲ ਪੁਰਾਣੀ ਦਿਲ 'ਚ ਵਸੀ ਉਹਦੀ ਯਾਦ ਨੂੰ ਕਿਸੇ ਨੇ ਦਿਲ 'ਚੋਂ ਧੂ ਲਿਆ ਹੋਵੇ। ਧੰਨਵਾਦ।